ਹਾਂਜੀ ਰਾਜਪੁਰਾ, ਆਓ ਤੁਹਾਨੂੰ ਲੈ ਕੇ ਚੱਲੀਏ ਸਨੈਕ ਨੇਸ਼ਨ ਤੇ। ਤੁਸੀਂ ਵੀ ਚੈੱਕ ਕਰ ਸਕਦੇ ਹੋ ਇਹਨਾਂ ਦਾ ਐਂਬੀਐਂਸ ਤੇ ਇਹਨਾਂ ਦੀ ਫੂਡ ਕੁਆਲਿਟੀ ਬਹੁਤ ਹੀ ਬੈਸਟ ਹੈ। ਇੱਥੇ ਵੈਲੈਂਟਾਈਨ ਡੇ ਦੀ ਸਪੈਸ਼ਲ ਆਫਰ ਚੱਲ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਇੱਕ ਸ਼ੇਕ ਦੇ ਨਾਲ ਇੱਕ ਸ਼ੇਕ ਫ੍ਰੀ ਮਿਲੇਗਾ। ਇੱਥੇ ਵੈਲੈਂਟਾਈਨ ਡੇ ਵਾਸਤੇ ਇੱਕ ਹੋਰ ਵੀ ਕੰਬੋ ਚੱਲ ਰਿਹਾ ਹੈ, ਜਿਸ ਦੇ ਵਿੱਚ ਤੁਹਾਨੂੰ ਪਾਸਤਾ, ਨਿਊਡਲ ਤੇ ਸੈਂਡਵਿਚ ਤੇ ਮੋਜੀਟੋ ਸਿਰਫ 169 ਦੇ ਵਿੱਚ ਮਿਲਣਗੇ। ਅਸੀਂ ਵੀ ਕੀਤਾ ਇਹਨਾਂ ਦਾ ਫੂਡ ਟੇਸਟ, ਸਾਨੂੰ ਤਾਂ ਲੱਗਿਆ ਬਹੁਤ ਹੀ ਵਧੀਆ। ਜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਟੇਸਟ ਤਾਂ ਜਲਦੀ ਪਹੁੰਚੋ ਸਨੈਕ ਨੇਸ਼ਨ ਤੇ। ਤੁਸੀਂ ਵੀ ਕੋਈ ਵੈਲੈਂਟਾਈਨ ਡੇ ਵਾਸਤੇ ਸਪੈਸ਼ਲ ਤੇ ਸੈਪਰੇਟ ਜਗ੍ਹਾ ਲੱਭ ਰਹੇ ਹੋ ਤਾਂ ਭਈਆ ਕੰਟੈਕਟ ਕਰ ਸਕਦੇ ਹੋ।